हाँ जी, हाँ जी, वेलकम जी। तो की हाल चाल जी? ठीक ठाक जी सारे। तो लो जी, आ गए आप एक होर न्यू ब्लॉग लैके। तो ब्लॉग बनाने का मेरा वैसे इरादा नहीं गा, फिर मैं सोचा कि नहीं यार काफ़ी दिन हो गए तो ब्लॉग एक कर लें शूट। तो अज आप है इस टाइम रियाद, सऊदी के अरब के रियाद। तो ये मैं लोड लैके आया, तीन चार दिन हो गए लोड की, तो हूँ आप पहुँच गए रियाद। तो टाइम सवेर सवेर का टाइम आ, हले 8:30 होए आ, हुणे उठिया मैं। तो हुणे मूँह मत हो गए तो आप ब्लॉग बना लग पे। तो आखो पानी पूनी डुलिया, हुणे मूँह मत हो गए डिया देखो। तो कुछ भांडे भुडे धोने वाले वो धो गए, तो फिर आप ब्लॉग शूट कर लग पे। तो इतने आप खड़े आ पंप ही इधर, तो पंप के लागे खड़ गए रात, क्योंकि रात आया मैं इतने। रात का सवेरे आया, 4 बजे पहुंचा। तो रात मैं लोकेशन नहीं पता कि कितने मेरा ट्रक अपना खाली होना, तो करके फिर मैं इतने खड़ गया। मैं क्या चल इतों अगे चल जाएंगे जिते भी खाली होना होगा। तो हूँ आप लोकेशन आ गई आपू जिते अपना ट्रक खाली होना, वो इतों हैगी मैं लगता कि थोड़ी 5-7 किलोमीटर ही आ। तो चलते हैं आप, पहला चलते अपने ट्रक के अंदर, ट्रक में करते हैं स्टार्ट, तो फिर निकल आ गए। ला जाओ चलिए ट्रक अंदर। चलो भाई पहला काम यह आ कि आप मारी अपने ट्रक नू सेल्फ। आ लाइट आई चल जानियाँ, तो फिर आप हूँ आप सेल्फ मार सकते। ट्रक अपना हो गया जी स्टार्ट। आ जो स्टॉप का निशान, ये जो हवा पूरी होगी ना इधर, हाँ हवा वाली सूइयां दो, जो हवा होगी पूरी फिर ये स्टॉप का निशान है जोड़ा वो चल जाना। तो फिर आप ट्रक अपना के मूव कर सकते, मतलब तोड़ सकते हैं। तो इतने भी खड़ा ही आ देखो टायर पाया, आ इंडिया टायर पिया हों ना, तो यदि कीमत बहुत ही, पर इतने टायर की कोई कीमत नहीं हैगी। चंगा भला टायर है वैसे, मतलब कि इंडिया के जिदा का मर्जी हो टायर मतलब विक जाता, इतने बेचारे टायर इदा पे रेंगे। मतलब जोड़ा माड़ा टायर आदि कोई कीमत है नहीं गी एवें, मतलब कि इदा पे होंगे सड़क के कित भी, मतलब आप पार्किंग पूर्किंग खड़ी इदा टायर पे होंगे उसे किन्ने किन्ने। तो हवा बन लग्या, लगने कोई 2-4-5 मिनट तो हवा बढ़ा के फिर आप दर पैना। आ देखो हवा लग पी लीक, ये हैंड ब्रेक झोन दी है, हमने बंद हो जानी, हो जा बंद, हैंड ब्रेक चो हवा होगी बंद। तो हम 2-4 मिनट वेट फिर तुरते हैं, फिर चलते हैं। कैमरा कर लें आप अपने इतने सिर पर, तो फिर आप तुरे चलेंगे, नाले तुहानू व्यू दिखावांगे। पहुँच गए जी जिथे अपना ट्रक मैं लगता होना खाली। वैसे बाहर तो आ होर ही कुछ ना लिखा कंपनी का, पर जी कार खड़ी है ना उत्ते सेम ना लिखा जी आप कंपनी ट्रक खाली करना। तो जी लोकेशन आ भी आखो आ सेम आ कंपनी आप खाली करना ट्रक, इतने लागे ही आप खड़े हैं, यही कंपनी है मैं लगता। तो पेपर आप अंदर फड़ाए हैं, तो कहते वेट करो दसदे हाँ खाली करते हैं, दसदे हाँ वेट करो थोड़ा टाइम। मैं सही है जी वेट करते हैं, नज़र आप पीने चाह चू बना के, चाह बना के पी लिए घोटा, तो फिर थोड़ा जहा ना सैट जहा जू कम फिर खाली कराने ट्रक कहने वेट एंड चाह। तो लाता जी अपना ट्रक आप खाली होने लाता रैंप से, तो सौखा ही काम इतों काफ़ी जगह अगे। तो वह दो ट्रक खड़े है अगे, वो पासे नहीं करते, महा कि पासे किए उन्होंने
ਪਹਿਲਾਂ ਨਾ ਥੋੜ੍ਹੇ ਜਿਹੇ ਨਖਰੇ ਕਰਦੇ ਸੀਗੇ, ਬਾਅਦ 'ਚ ਆਪੇ ਕਰ ਲਏ। ਫਿਰ ਜਦੋਂ ਮੈਂ ਲਾਗੋਂ ਦੀ ਕੱਢਿਆ ਨਾ ਘੁਮਾ ਕੇ, ਫਿਰ ਆਪੇ ਲੈ ਗਿਆ ਪਿੱਛੇ, ਮੈਂ ਆਪੇ ਕਰੇਗਾ। ਅਤੇ ਚਲੋ ਕਰਦੇ ਆਪਾਂ ਆਪਣਾ ਹੁਣ ਟਰੱਕ ਖਾਲੀ, ਜਲਦੀ ਹੋ ਜਾਣਾ, 9 ਕੁ ਪਾਇਲਟ ਹੀ ਆ, ਮੈਨੂੰ ਲੱਗਦਾ 10-15 ਮਿੰਟਾਂ 'ਚ ਕਰ ਦੇਣਗੇ ਖਾਲੀ। ਬਾਕੀ ਪੇਪਰਾਂ ਦਾ ਕੋਈ ਪਤਾ ਨਹੀਂ ਕਦੋਂ ਤੱਕ ਦਿੰਦੇ, ਕਿਉਂਕਿ ਪਹਿਲੀ ਵਾਰੀ ਆਇਆ ਇਹ ਵਾਲਾ ਲੋਡ ਲੈ ਕੇ, ਇਹਨਾਂ ਦਾ ਪਤਾ ਨਹੀਂ ਆ। ਜਦੋਂ ਦੇਣਗੇ ਪੇਪਰ ਫਿਰ ਚੱਲਾਂਗੇ ਅੱਗੇ। ਅਤੇ ਬਾਕੀ ਟਰੱਕ ਆਪਣਾ ਖਰਾਬ ਹੋ ਗਿਆ ਸੀਗਾ ਬਾਰਡਰ 'ਤੇ, ਟਰੱਕ ਆ ਮਾੜਾ ਅਤੇ ਖਰਾਬ ਹੋ ਜਾਂਦਾ ਇਹ ਵਾਰ ਵਾਰ। ਅਤੇ ਚਲੋ ਕੋਈ ਨਾ, ਇੱਦਾਂ ਹੀ ਹੁਣ ਟਾਈਮ ਪਾਸ ਕਰਨਾ ਹੀ ਪੈਣਾ, ਕੀ ਕਰ ਸਕਦੇ ਆ, ਅਤੇ ਟਾਈਮ ਪਾਸ ਕਰਦੇ ਹਾਂ। ਅਤੇ ਆਹ ਜਿਹੜਾ ਨਾ ਇਹਦੇ ਅੱਗੇ ਕੱਪੜਾ ਜਿਹਾ ਬੱਧਾ, ਇਹ ਲਾ ਲਈਏ ਹੁਣ ਆਪਾਂ। ਇਹ ਹੈਗੀ ਟਰਾਂਜਰ ਪਲੇਟ, ਅਤੇ ਜਦੋਂ ਆਪਾਂ ਆਈਦਾ ਦਕੂਲ, ਮਤਲਬ ਕਿ ਸਾਊਦੀ 'ਚ ਆਈਦਾ, ਸਿੱਧਾ ਸਾਊਦੀ 'ਚ ਆਈਦਾ, ਫਿਰ ਇਹ ਢੱਕਣੀ ਪੈਂਦੀ ਆ ਬਾਰਡਰ 'ਤੇ ਕਿਸੇ ਵੇਲੇ ਨਾ, ਇੱਦਾਂ ਫਿਰ ਉਹ ਰੌਲਾ ਪਾਉਂਦੇ ਆ ਕਿ ਤੁਸੀਂ ਟਰਾਂਜਰ ਨਹੀਂ ਜਾਣਦੇ ਅਤੇ ਇਹ ਕਿਉਂ ਲਾਈ ਅੱਗੇ। ਫਿਰ ਉੱਦਾਂ ਕੱਪੜਾ ਜਿਹਾ ਦੇ ਕੇ ਢੱਕ ਦੇਈ ਦੀ, ਕੋਈ ਚੱਕਰ ਵਾਲੀ ਗੱਲ ਨਹੀਂ ਏਡੀ। ਅਤੇ ਹੁਣ ਆਹ ਲਾ ਲਿਆ ਆਪਾਂ ਕੱਪੜਾ, ਹੁਣ ਤਾਂ ਕੋਈ ਚੱਕਰ ਨਹੀਂ, ਹੁਣ ਆਪਾਂ ਪਹੁੰਚ ਗਏ ਹਾਂ ਟਿਕਾਣੇ 'ਤੇ, ਹੁਣ ਕੋਈ ਟੈਨਸ਼ਨ ਨਹੀਂ। ਕੋਈ ਨਾ ਕੁਝ ਕੱਪੜਾ ਘਟਾ ਘੁਟਾ ਜਿਹਾ ਜਿਹੜਾ ਆ ਜਾਂਦਾ ਨਾ, ਵੈਸੇ ਹੈ ਤਾਂ ਵਿਚਾਰਾ ਉਦਾਂ ਹੀ ਆ, ਮਾੜਾ ਮੋਟਾ ਸਾਫ਼ ਕਰ ਲੈਂਦੇ। ਚਲੋ ਕੋਈ ਚੱਕਰ, ਮਾਰ ਦਿੰਦੇ ਕੱਪੜਾ ਜਿਹਾ, ਵਾਹਵਾ ਦਿਨ ਹੀ ਹੋ ਗਏ ਆ, ਵੈਸੇ ਤਾਂ ਮਿੱਟੀ ਘੱਟ ਹੀ ਆਉਂਦੀ ਅੰਦਰ, ਮਾਰ ਲਈਦਾ ਕੱਪੜਾ ਜਿਹਾ ਇੱਦਾਂ ਕਦੇ ਨਾ ਕਦੇ। ਅਤੇ ਅੱਜ ਵੀ ਮਾਰ ਲੈਂਦੇ ਮੈਂ ਕਿਹਾ ਥੋੜ੍ਹਾ ਜਿਹਾ ਸਾਫ਼ ਰਹੂਗਾ ਇਹ। ਇਹ ਹੈਗੀ ਹੈ ਜੀ ਪਾਲਚ, ਪਾਲਚ ਮਾਰਨ ਵਾਲੇ ਬੰਦੇ ਹੁੰਦੇ ਗਏ ਜੀ, ਆਪਾਂ ਪਰ ਟਰੱਕ 'ਤੇ ਮਾਰੀ ਗਈ ਆ। ਅਤੇ ਉਹਨਾਂ ਕੱਪੜੇ 'ਤੇ ਪਾ ਕੇ ਥੋੜ੍ਹੀ ਆ ਵਿਚਾਰੀ, ਹਾਂਜੀ ਬਾਈ ਕਰਤਾ ਜੀ ਮਾੜਾ ਮੋਟਾ ਸਾਫ਼, ਮਾੜਾ ਮੋਟਾ ਹੀ ਕੀਤਾ ਆਪਾਂ, ਚਲੋ ਮਾੜਾ ਮੋਟਾ ਹੋ ਗਿਆ, ਬਹੁਤ ਵਧੀਆ। ਅਤੇ ਟਰੱਕ ਜਿਹੜਾ ਆਪਣਾ ਅੰਦਰੋਂ ਕੁਝ, ਟਰੱਕ 'ਚ ਕੀ ਖਾਸ ਆ, ਕੁਝ ਇੰਨਾ ਜ਼ਿਆਦਾ ਖਾਸ ਨਹੀਂ। ਆਹ ਹੈਗੀ ਇਹਦੀ ਹੈਂਡ ਬ੍ਰੇਕ, ਆਹ ਇਹਦਾ ਹੈਗਾ ਗੇਅਰ, ਮੇਨ ਗੇਅਰ ਇਹ ਆ ਜੀ ਗੇਅਰ, ਇਹਨੂੰ ਤਾਂ ਕਰਾਂਗੇ। ਅਤੇ ਗੇਅਰ ਪੈ ਜਾਂਦਾ ਅੱਗੇ ਵਾਲਾ ਆਟੋ, ਅਤੇ ਜੇ ਠਾਣੂ ਕਰਾਂਗੇ ਤਾਂ ਰਿਵਰਸ ਪੈ ਜਾਂਦਾ, ਬਸ ਇੰਨਾ ਕੀ ਕੰਮ ਆ ਗੇਅਰ ਦਾ। ਅਤੇ ਬਾਕੀ ਕੁਝ ਖਾਸ ਨਹੀਂ ਆ, ਆਪਣਾ ਸਟੇਅਰਿੰਗ ਆਹ ਕੁਝ ਕੁ ਸਵਿੱਚ ਲੱਗੇ, ਕੋਈ ਖਾਸ ਸਵਿੱਚ ਨਹੀਂ ਆ, ਬਸ ਏ ਸੀ ਵਾਲਾ ਵਾ ਆਪਾਂ ਨੂੰ ਕੰਮ ਦੇਣ ਵਾਲਾ, ਜਿਹੜਾ ਏ ਸੀ ਵਾਲਾ ਹੀ ਆ ਬਸ। ਅਤੇ ਬਾਕੀ ਆਹ ਸੀ ਡੀ ਜੀ ਲੱਗੀ ਆ, ਜਿੱਥੇ ਆਪਾਂ ਗਾਣੇ ਸੁਣ ਲਈਦੇ ਆ। ਅਤੇ ਬਾਕੀ ਉੱਪਰ ਬੋਕਸ ਹੈਗੇ ਆ, ਹੋ ਗਿਆ ਹਨੇਰਾ ਹੀ ਹੋ ਗਿਆ, ਆਹ ਉੱਪਰ ਹੈਗੇ ਬੋਕਸ ਇਹਦੇ, ਅਤੇ ਇਹਨਾਂ ਦੇ ਵਿੱਚ ਸਮਾਨ ਸਮੂਨ ਰੱਖ ਲਈਦਾ। ਅਤੇ ਮਗਰ ਪਿੱਛੇ ਵੀ ਹੈਗੇ ਆ ਬੋਕਸ ਜਿਹੜੇ ਆਪਣੇ ਸਿਰ ਦੇ ਉੱਪਰ, ਆਹ ਵਾਲੇ ਉੱਪਰ ਦੇਖਦੇ ਨਾ, ਆਹ ਵਾਲੇ ਇਹ ਵੀ ਬੋਕਸ ਹੀ ਆ, ਇਹਨਾਂ 'ਚ ਕੱਪੜੇ ਕੁੱਪੜੇ ਰੱਖ ਲਈਦੇ ਆ। ਆਹ ਹੈਗਾ ਬੈੱਡ, ਪਰ ਸੌਂਦਾ ਕੋਈ ਨਹੀਂ ਉੱਪਰ, ਅਤੇ ਉੱਦਾਂ ਹੀ ਸਮਾਨ ਸਮੂਨ ਹੀ ਰੱਖਿਆ ਇੱਥੇ ਵੀ, ਅਤੇ ਇੱਧਰ ਹੈਗੀ ਆਪਣੀ ਫਰਿੱਜ। ਅਤੇ ਇੰਨਾ ਕੁ ਹੈਗਾ ਜੇ ਕੰਮ ਕਾਰ ਆਪਣੇ ਟਰੱਕ ਦੇ ਅੰਦਰ। ਅਤੇ ਆਹ ਆਪਣੇ ਚਾਰਜਰ ਲੱਗੇ ਹੋਏ ਆ, ਫੋਨ ਵੀ ਚਾਰਜ 'ਤੇ ਲੱਗਾ ਆਪਣਾ। ਅਤੇ ਬਾਕੀ ਓਕੇ ਆ ਰਿਪੋਰਟ ਸਾਰਾ ਕੁਝ, ਅਤੇ ਹੁਣ ਵੇਟ ਕਰਦੇ ਹਾਂ ਥੋੜ੍ਹਾ ਟਾਈਮ, ਜਦੋਂ ਆਪਣਾ ਟਰੱਕ ਹੋ ਗਿਆ ਖਾਲੀ ਫਿਰ ਨਿਕਲਾਂਗੇ, ਖਾਲੀ ਕਰਨ ਲੱਗ ਪਏ ਆ ਬਸ ਥੋੜ੍ਹਾ ਟਾਈਮ। ਅਤੇ ਆਪਣਾ ਹੋ ਗਿਆ ਜੀ ਟਰੱਕ ਜਿਹੜਾ ਖਾਲੀ, ਖਾਲੀ ਹੋ ਗਿਆ ਆਪਣਾ ਟਰੱਕ, ਬਹੁਤ ਜਲਦੀ ਹੋ ਗਿਆ ਖਾਲੀ। ਅਤੇ ਹੁਣ ਇਹਦੇ ਡੋਰ ਕਰੀਏ ਬੰਦ, ਅਤੇ ਡੋਰ ਬੰਦ ਕਰਕੇ ਫਿਰ ਪੇਪਰ ਲੈਣੇ ਆ ਜੀ, ਜਿਹੜੇ ਆਪਣੇ ਮਤਲਬ ਡਿਲੀਵਰੀ ਨੋਟ ਉਹ ਲੈਣੇ ਆ, ਉਹ ਬਾਅਦ ਚੱਲਦੇ ਆ। ਡੋਰ ਕਰਕੇ ਲੋਕ, ਅਤੇ ਹੁਣ ਚੱਲੀਏ ਆਪਾਂ ਅੰਦਰ ਕੰਪਨੀ 'ਚ। ਆਹ ਕੰਧ ਤੋਂ ਪਰਲੇ ਬੰਨੇ ਕੰਪਨੀ ਆ, ਟਰੱਕ ਆਪਾਂ ਇੱਥੇ ਰਹਿਣ ਦਿੰਦੇ ਖੜ੍ਹਾ ਆਪਣਾ, ਅਤੇ ਪੁੱਛ ਕੇ ਆਉਂਦੇ ਕੀ ਕਹਿੰਦੇ ਆ ਪੇਪਰਾਂ ਦਾ, ਜੇ ਪੇਪਰ ਦੇ ਦੇਣ ਜਲਦੀ ਜਲਦੀ, ਵਧੀਆ ਹੀ ਆ, ਨਾ ਦੇਣਗੇ ਫਿਰ ਵੀ ਵਧੀਆ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ ਏਡੀ। ਬਾਈ ਪੇਪਰ ਤਾਂ ਗਏ ਮੇਲ, ਅਤੇ ਬਾਹਰ ਜਿਹੜਾ ਬਹੁਤ ਮੰਦਾ ਵਾਲਾ ਹਵਾ, ਜਿਹੜਾ ਹਨੇਰ ਵਗ ਰਿਹਾ, ਮਿੱਟੀ ਘੱਟਾ, ਔਖਾ ਕੰਮ। ਬਾਹਰ ਜੀ ਬਹੁਤ ਔਖਾ ਹੈਗਾ ਕੰਮ, ਦਿਖਦਾ ਤਾਂ ਵੈਸੇ ਕੈਮਰੇ 'ਚ ਇੰਨਾ ਨਹੀਂ ਆ, ਪਰ ਨਾ ਮਿੱਟੀ ਘੱਟਾ ਬਹੁਤ ਜ਼ਿਆਦਾ ਉੱਡਣ ਦਿਆ, ਅਤੇ ਹਵਾ ਜਿਹੜੀ ਬਹੁਤ ਜ਼ਿਆਦਾ ਵਗਣ ਦੀ ਆ, ਉਹਦਾ ਕਰਕੇ ਨਾ ਬਾਹਰ 'ਤੇ ਨਾ
मिट्टी मिट्टी हो गया बंदा। चलो हूँ आप हो गए फ्री वेले। हूँ अगला काम ये आप करना हम अपनी कंपनी वाले फोन जोड़ा इतने हैगा अपने फोरमैन सऊदी के रियाज वो दसन गए फिर कि लोड हैगा या नहीं है इधरों बैक लोड वापस जो होगा फिर कर लाँगे जो ना होगा तो फिर खाली चल जाएंगे। वेट तो करनी पैनी शामा तक शामा नहीं दस देंगे एक वेले तो दसना नहीं होना कुछ भी इस वे उन्हें कहना आ जाओ इतने जिते मतलब कि वो ऑफिस है उन्हों का उत्थे जाके ना हम वेट करो वेट करो वेट करो। तो चलो कोई ना चलते हैं आप हौली हौली पहुँचते हैं। तो हाँ जी भाई पहुँच गए जी आप पेप्सिको इत्थे उत्थे होंदे साडे कंपनी वाले जिहड़े जिहड़े लोड दिंदे आपां चलांगे उहनां को पुछ के आवांगे की कहिंदे आ ते फिर देखांगे जे लोड मिलेगा सही आ ना मिलेगा ते तां वी सही आ। आह देखो बंदा की लै के आउण दिया ये की आ हाय हाय आइसक्रीम ओ माई गॉड बंदा आइसक्रीम खोदा आ किन्ने वाली है नहीं फिर भी दस ना जाली जी आइसक्रीम खवाई है ना ओह बहुत बहुत धन्यवाद भाई तेरा आइसक्रीम खवाने वास्ते हूँ आइसक्रीम खाइए फिर वेने बाकी गल्लां बातां बाद च। आ हड़ा भाई दा ट्रक चिट्टा मान चिट्टा मान ते आप आ गए जी मान दे ट्रक च मान ਇਹੋ ਜਿਹਾ ਚਲਾਉਂਦੇ ਰਹੇ ਆਪਾਂ ਪਹਿਲਾਂ ਹੁਣ ਨਹੀਂ ਪਰ ਹੁਣ ਆਪਾਂ ਵੈਲਵੋ ਚਲਾਈਦਾ ਇਹ ਹੈਗਾ ਗੇਰਾਂ ਵਾਲਾ ਪਲਾਚ ਵਾਲਾ ਗੇਰਾਂ ਵਾਲਾ ਮੈਨੂਅਲ ਮੈਨੂਅਲ ਵਧੀਆ ਸਹੀ ਆ ਮੈਂ ਲਾਇਸੈਂਸ ਇੱਥੇ ਬਣਾਇਆ ਸੀ ਮੈਨੂਅਲ 'ਤੇ ਇੱਦਾਂ ਦੇ ਮਾਨ 'ਤੇ ਮਾਨ ਟਰੱਕ ਵੀ ਵਧੀਆ ਇਹ ਥੋੜ੍ਹੇ ਮਾਡਲ ਉੱਚੇ ਆ ਤਾਂ ਕਰਕੇ ਥੋੜ੍ਹੇ ਜਿਹੇ ਵਧੀਆ ਲੱਗਦੇ ਆ ਪਰ ਸਾਡੇ ਆਵਾ ਵੀਰ ਭਰਾ ਆਉਂਦੇ ਆ ਵੀ ਇਹ ਦੂਰ ਨਹੀਂ ਜਾਂਦੇ ਭਾਰ ਨਹੀਂ ਖਿੱਚਦੇ ਜ਼ਿਆਦਾ ਇਹ ਇਹ ਕਹਿੰਦੇ ਆ ਕਿ ਇਹ ਦੂਜਾ ਹੋਇਆ ਵਾ ਕੀ ਤੇਰੀ ਮੌਤ ਹੋਈ ਆ ਤੇਰੀ ਇਹ ਕਹਿੰਦੇ ਕਿ ਇਹ ਨਾ ਹੌਲੇ ਲੋਡ 'ਤੇ ਹੀ ਚੱਲਣਾ ਵਾ ਇਹਨਾਂ ਨੇ ਦੋ ਚਾਰ ਟਨ 'ਤੇ ਹੀ ਇਹਨਾਂ ਨੂੰ ਮਤਲਬ ਕਿ ਨਾ ਜ਼ਿਆਦਾ ਟਨ ਲੋਡ ਨਹੀਂ ਪਾਉਣਾ ਇਹਨਾਂ ਦੇ ਜੇ ਜ਼ਿਆਦਾ ਟਨ ਲੋਡ ਪਾਤਾ ਤਾਂ ਬਸ ਪਤਾ ਨਹੀਂ ਕੀ ਗੱਲ ਇਹ ਮਾਡਲ ਕਿੰਨਾ ਵਾ 10 ਮਾਡਲ ਅਤੇ ਮੇਰੇ ਵਾਲਾ ਟਰੱਕ ਜਿਹੜਾ ਉਹ ਵਿਚਾਰਾ 4 ਮਾਡਲ ਜੇ ਤੂੰ ਪਾਸ ਵੱਢੇ ਜਾਣਾ ਸੀ ਨਸਾਂ ਹੀ ਅਤੇ ਪਤਾ ਨਹੀਂ ਕੀ ਗੱਲ ਆ ਸਾਰੇ ਹੀ ਇਹ ਇੱਕ ਇਹਦੀ ਗੱਲ ਨਹੀਂ ਗੀ ਜਿੰਨੇ ਆ ਚਿੱਟੀਆਂ ਮਾਨਾਂ ਵਾਲੇ ਆ ਨਾ ਸਾਰੇ ਕਹਿੰਦੇ ਨਾ ਇਹ ਤਾਂ ਨਾ ਜੱਦੀ ਜਾਂਦੀ ਆ ਇਹ ਰਿਆ ਦਿਮਾਗ ਜਾਂਦੀ ਆ 3-4 ਟਨ ਲੋਡ 'ਤੇ ਬਸ ਵਾਹ ਸਾਡੇ ਕੋਲ ਵੀ ਇੱਦਾਂ ਦੀ ਸੀ ਪਹਿਲਾਂ ਅਸੀਂ ਜੱਦੇ ਜਾਂਦੇ ਰਹੇ ਉੱਤੇ ਵੀ ਚਿੱਟੀ ਮਾਨ 'ਤੇ ਵੀ 24-25 ਟਨ ਲੱਦ ਗਏ ਚਲੋ ਬਾਈ ਇੱਦਾਂ ਹੀ ਆ ਸਮੇਂ ਸਮੇਂ ਦੀ ਗੱਲ ਜਦੋਂ ਜਿਹਦਾ ਸਮਾਂ ਅਤੇ ਬਾਕੀ ਹੋ ਆਏ ਅਸੀਂ ਦੋਵੇਂ ਜਾਣੇ ਉੱਥੋਂ ਜਾ ਕੇ ਫੋਰਮੈਨ ਆਪਣੇ ਤੋਂ ਸਾਊਦੀ ਵਾਲੇ ਤੋਂ ਉਹ ਕਹਿੰਦਾ ਕਿ ਵੇਟ ਕਰੋ ਵਾਹਿਦ ਸਾਹਿਬ ਵੇਟ ਕਰੋ ਕਹਿੰਦਾ ਵਾਹਿਦ ਸਾਹਿਬ ਨੂੰ ਕਹਿੰਦੇ ਇੱਕ ਘੰਟਾ ਕਹਿੰਦਾ ਵੇਟ ਕਰੋ
तो फिर मैं दस दा तुहानू लोड हैगा जां नहीं हैगा। हुण 2:30 बज गए आ, सवा के 3 तक जा वेट करके फिर जावांगे। पी कहिंदा भला जे लोड होऊगा सही या नहीं होऊगा तो फिर चल जाएंगे। ये कंपनी हैगी पैप्सिको लेस, आ वेखो लिखा लेस लेस, इतों आप लेस लोड करी दे लेस चिप्स। तो बाकी गल्लां बातां इदां भी एक गल करनी सच, आ बई भी अपने नाल विचार दे दूँ थोड़ा बहुत। कल मैनू एक बई मैसेज कर दिया है कि बई तू ना सारिआं नूं ये गल दस दी कि सीधा आउंदिआं तुहानूं रीफर नहीं मिलने, इत्थे आउंदिआं तुहानूं पंजाबी को धक्के खाने पैणे किसे को, ते बड़ा बड़े हिसाब ना ओ, मतलब कि पूरी गल्लबात करके ओ पंजाबी जिहड़े ओ 6-7 लख ले लैंदे पहलां, ते बाद चो इत्थे आ के ते तंग बहुत करदे आ। 70-80% पंजाबी जिहड़े ट्रांसपोर्टां वाले आ ਉਹ ਤੰਗ ਹੀ ਕਰਦੇ ਆ, ਕੋਈ 20% ਹੋਣਗੇ ਜਿਹੜੇ ਚੰਗੇ ਹੋਣਗੇ, ਬਾਕੀ ਸਾਰੇ ਤੰਗ ਕਰਦੇ ਆ। ਅਤੇ ਇਹ ਗੱਲ ਮੈਂ ਪਹਿਲਾਂ ਵੀ ਕਹੀ ਆ ਵੀ ਜਿੰਨੇ ਵੀ ਆਉਣਾ ਵਾ ਬਈ ਪੂਰਾ ਆਪਣਾ ਉਹਦੇ ਨਾਲ ਜਿੱਦਾਂ ਪੱਥਰ 'ਤੇ ਲਕੀਰ ਵਾਲਾ ਹੁੰਦਾ ਨਾ, ਇੱਦਾਂ ਕਰਕੇ ਆਓ ਉਹਦੇ ਨਾਲ ਕਿ ਬਾਈ ਕੱਲ੍ਹ ਨੂੰ ਅਸੀਂ ਆ ਗਏ ਅਤੇ ਬਾਅਦ 'ਚ ਇਹ ਨਾ ਹੋਵੇ ਕਿ ਤੂੰ ਇੱਦਾਂ ਗੱਲਾਂ ਕਰੇ। ਸੋ ਇਹ ਨਹੀਂ ਹੈਗਾ ਕਿ ਸਾਡੇ ਵੱਲ ਵੇਖ ਕੇ ਆ ਜਾਓ ਤੁਸੀਂ ਕਿ ਅਸੀਂ ਤਾਂ ਨਜ਼ਾਰੇ ਲੈਂਦੇ ਹਾਂ, ਨਜ਼ਾਰੇ ਤਾਂ ਚੱਲ ਕੀ ਲੈਂਦੇ ਹਾਂ, ਮਤਲਬ ਕਿ ਅਸੀਂ ਚਲੋ ਟਰੱਕ ਚਲਾਉਂਦੇ ਹਾਂ, ਅਸੀਂ ਅਮੈਰੀਕਨ ਰੀਫਰ ਚਲਾਉਂਦੇ ਹਾਂ ਅਤੇ ਤੁਸੀਂ ਵੀ ਆਉਂਦਿਆਂ ਚਲਾਉਂਦੇ ਪੋਗੇ, ਅਤੇ ਇਹ ਤਾਂ ਹੈ ਨਹੀਂ ਬਾਈ। ਇਹ ਤਾਂ ਕਰਮਾਣਾ ਹੀ ਕੋਈ 2-3 ਸਾਲਾਂ ਬਾਅਦ ਭਾਵੇਂ ਮਿਲ ਜੇ, ਐਡੀ ਜਲਦੀ ਨਹੀਂ ਮਿਲਦਾ। ਬਾਕੀ ਕਿਸਮਤ ਹੁੰਦੀ ਹੈ ਛੇਤੀ ਵੀ ਮਿਲ ਸਕਦਾ, ਪਰ ਇਹ ਸੋਚ ਕੇ ਨਾ ਆਇਓ ਕਿ ਹਾਂ ਸਾਨੂੰ ਜਾਂਦਿਆਂ ਮਿਲ ਜੂਗਾ, ਅਤੇ ਪਹਿਲਾਂ ਤਾਂ ਲਾਇਸੈਂਸ 'ਤੇ ਬਹੁਤ ਟਾਈਮ ਲੱਗਦਾ। ਅਤੇ ਗੱਲ ਮੇਨ ਇਹੀ ਆ, ਉਹ ਬਾਈ ਨੇ ਮੈਨੂੰ ਇੰਸਟਾਗ੍ਰਾਮ 'ਤੇ ਉਹ ਵੀ ਮੈਨੂੰ ਲੱਗਦਾ ਪੰਜਾਬੀ ਕੋਲ ਫਸਿਆ ਹੀ ਗਾ, ਇੱਕ ਉਹ ਕਹਿੰਦਾ ਤੇਰੀਆਂ ਵੀਡੀਓ ਵੇਖ ਕੇ ਆ ਜਾਂਦੇ ਬੰਦੇ ਅਤੇ ਬਾਅਦ 'ਚ ਇੱਥੇ ਆ ਕੇ ਪੰਗਾ ਪੈਂਦਾ। ਮੈਂ ਕਿਹਾ ਮੈਂ ਤਾਂ ਬਾਈ ਕਦੇ ਕਿਹਾ ਹੀ ਨਹੀਂ ਯਾਰ ਕਿ ਤੁਸੀਂ ਆਓ, ਮੈਂ ਤਾਂ ਇਹੋ ਕਹਿੰਦਾ ਜੇ ਆਉਣਾ ਵਾ ਤਾਂ ਕੋਈ ਤੁਹਾਡਾ ਬੰਦਾ ਖਾਸ ਆ ਜਿਹੜਾ ਉਹਦੇ ਥਰੂ ਹੀ ਆਓ, ਐਵੇਂ ਸਿੱਧਾ ਕਿਸੇ ਕੋਲ ਆ ਗਏ ਨਾ ਫਸ ਜਾਓ। ਖਾਸ ਬੰਦੇ ਵੀ ਬਾਈ ਕਰ ਜਾਂਦੇ ਆ, ਖਾਸ ਹੀ ਹੁੰਦੇ ਆ ਜਿਹਨਾਂ ਕੋਲ ਆਪਾਂ ਆਈਦਾ, ਖਾਸ ਵੀ ਕਰ ਹੀ ਜਾਂਦੇ ਕਿਸੇ ਵੇਲੇ। ਅਤੇ ਬਸ ਇੱਦਾਂ ਹੀ ਆ ਕਿ ਥੋੜ੍ਹਾ ਬਹੁਤਾ ਅਗਲੇ ਨਾ ਐਂ ਚੰਗੀ ਤਰ੍ਹਾਂ ਭਾਵੇਂ ਪੱਥਰ ਲਿਖਾ ਕੇ ਲੈ ਕੇ ਆਓ ਕਿ ਬਾਈ ਆਹ ਗੱਲ ਆ, ਸਾਡਾ ਵੀਜ਼ਾ ਛੇਤੀ ਲਵਾਉਣਾ ਇੱਥੇ ਆ ਗਏ, ਅਤੇ ਜੇ ਤੂੰ ਠੇਕਾ ਕਰਨਾ ਤਾਂ ਸਾਨੂੰ ਪੈਸਿਆਂ ਵੱਲੋਂ ਨਹੀਂ ਕੋਈ ਪ੍ਰੋਬਲਮ ਆਉਣੀ ਚਾਹੀਦੀ ਕਿ ਸਕੂਲ 'ਚ ਪੈਸੇ ਫੀਸ ਤਾਰਨੀ ਆ, ਤੂੰ ਤਾਂ ਤੂੰ ਕਰੇ ਮੇਰੇ ਕੋਲ ਹੈ ਨਹੀਂ ਗੇ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਧਿਆਨ 'ਚ ਰੱਖ ਕੇ ਫਿਰ ਹੀ ਆਉਣਾ। ਅਤੇ ਬਹੁਤ ਤੰਗ ਹੁੰਦੇ ਬਾਈ ਨਵੇਂ ਬੰਦੇ, ਮੈਨੂੰ ਬਹੁਤ ਮਿਲਦੇ ਆ, ਬਹੁਤ ਤੰਗ ਹੁੰਦੇ। ਅਸੀਂ ਵੀ ਤੰਗ ਹੋਏ ਹਾਂ, ਤੂੰ ਤੰਗ ਹੋਇਆ ਕਿੰਨਾ ਕਾ? 2 ਸਾਲ ਤੰਗ ਹੀ ਰਹੇ 2 ਸਾਲ ਬਾਈ, ਕਹਿੰਦਾ ਮੈਂ ਤੰਗ ਹੀ ਰਿਹਾ, ਮੈਂ ਵੀ 2 ਸਾਲ ਤੰਗ ਹੀ ਰਿਹਾ। ਇੱਦਾਂ ਹੀ ਆ ਬਾਈ, ਹੁਣ ਹੋਰ ਕੋਈ ਮਤਲਬ ਹੱਲ ਵੀ ਨਹੀਂ ਨਾ ਹੈਗਾ, ਹੋਰ ਕੋਈ ਹੱਲ ਹੈਗਾ ਤੇਰੇ ਹਿਸਾਬ ਨਾਲ? ਜੇ ਦੁਬਈ ਆਉਣਾ ਤਾਂ ਪੰਜਾਬੀ ਕੋਲ ਫਸਣਾ ਹੀ ਪੈਣਾ, ਫਸਣਾ ਹੀ ਪੈਣਾ। ਅਤੇ ਹੁਣ ਮਤਲਬ ਇਹੀ ਆ, ਇਹ ਤਾਂ ਆਪਾਂ ਹਾਂ ਟਰਾਂਸਪੋਰਟਾਂ ਵਾਲਿਆ ਜੇ ਕੋਈ ਵੀਡੀਓ ਵੇਖਦਾ, ਉਹ ਵੀਰ ਮੇਰੇ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਭਰਾਵਾ ਤੁਸੀਂ ਸੈਲਰੀ ਘੱਟ ਦੇ ਦਿਆ ਕਰੋ, ਲਓ ਨਾ ਪਿਆ ਕਰੋ, ਹੈ ਨਾ, ਟਾਈਮ ਸਿਰ ਦੇ ਦਿਆ ਕਰੋ ਯਾਰ। ਹੁਣ ਸਾਡੀ ਕੰਪਨੀ 'ਚ ਲੋਕਲ ਆ 1500 ਸੈਲਰੀ ਆਉਂਦੀ, ਵੱਧ ਤੋਂ ਵੱਧ 2000 ਆਉਂਦੀ, ਅਤੇ ਬੰਦੇ ਖੁਸ਼ ਹੋ ਕੇ ਕੰਮ ਕਰਨ ਦਾ ਨਾ ਬਈ ਮਿਲਦੀ ਆ ਕੋਈ ਸੈਲਰੀ ਜਿਹੜੀ ਆ ਨਾ 1-2 ਤਰੀਕ ਨੂੰ ਤੁਹਾਡੇ ਅਕਾਊਂਟ 'ਚ ਆ ਜਾਣੀ, ਬਸ ਇਹੀ ਬਹੁਤ ਜ਼ਿਆਦਾ ਸੌਖ ਹੁੰਦਾ ਕਿ ਜਿਹੜੀ 1-2 ਤਰੀਕ ਨੂੰ ਸੈਲਰੀ ਆ ਜਾਂਦੀ ਨਾ, ਭਾਵੇਂ 1500 ਆਉਂਦੀ ਭਾਵੇਂ ਜਿੰਨੀ ਮਰਜ਼ੀ ਆਉਂਦੀ ਪਰ ਆ ਜਾਂਦੀ ਨਾ। ਪੰਜਾਬੀ ਕੋਲ ਤੁਸੀਂ ਮੇਰੇ ਹਿਸਾਬ ਨਾਲ 10 ਤਰਲੇ ਮਾਰਨੇ ਪੈਣੇ, ਉਹਦੇ 1500 ਲੈਣ ਵਾਸਤੇ ਵੀ 10 ਤਰਲੇ ਮਾਰਨੇ ਪੈਣੇ, ਅਤੇ ਉਹ ਕੀ ਫਾਇਦਾ ਇਹੋ ਜਿਹੇ ਕੰਮ ਦਾ? ਅਤੇ ਪੰਜਾਬੀ ਟਰਾਂਸਪੋਰਟਾਂ ਵਾਲਿਆਂ ਨੂੰ ਹੀ ਆ ਬਈ, ਸੈਲਰੀ ਤੁਸੀਂ ਘੱਟ ਦੇ ਦਿਓ, ਕਿਸੇ ਬੰਦੇ ਨੂੰ ਸੈਲਰੀ ਘੱਟ ਦੇ ਦਿਓ, ਪਰ ਇਹ ਆ ਕਿ ਦੋ ਟਾਈਮ ਸਿਰ, ਭਾਵੇਂ ਉਹਨੂੰ 1000 ਦਿਓ 1500 ਦਿਓ, ਪਰ ਉਹਨੂੰ ਇਹ ਮੰਗਣ ਦੀ ਲੋੜ ਨਾ ਪਵੇ, ਉਹਨੂੰ 1 ਤਰੀਕ ਨੂੰ ਆਪੇ ਜਾ ਕੇ 2 ਨੂੰ ਉਹਨੂੰ ਸੈਲਰੀ ਉਹਦੀ ਦੇ ਦਿਓ। ਜੇ ਉਹ ਗਲਤੀ ਕਰਦਾ ਕੋਈ ਉਹਦੇ ਉਹਦੇ ਪੈਸੇ ਕੱਟ ਕਰੋ, ਸਹੀ ਤਰੀਕੇ ਨਾਲ ਕੱਟ ਕਰੋ, ਇਹ ਨਹੀਂ ਕਿ ਤੁਸੀਂ ਉੱਦਾਂ ਹੀ ਕੱਟ ਕਰੀ ਜਾਓ। ਚਲੋ ਗਲਤੀ ਦਾ ਆਪਾਂ ਵੀ ਮੰਨਦੇ ਕਿ ਹਾਂ ਜੇ ਕੋਈ ਗਲਤੀ ਕਰਦਾ ਅਤੇ ਉਹ ਚਲੋ ਹੋ ਜਾਣਾ, ਚਲੋ ਇੱਕ ਅੱਧੀ ਅਗਲੇ ਨੂੰ ਬਖਸ਼ ਵੀ ਦੇਣਾ ਚਾਹੀਦਾ ਕਿ ਹਾਂ ਚਲ ਕੋਈ ਨਹੀਂ ਯਾਰ ਛੋਟੀ ਮੋਟੀ ਗਲਤੀ ਕੋਈ ਚੱਕਰ ਨਹੀਂ। ਅਤੇ ਬਾਕੀ ਇਹੀ ਆ, ਇਹ ਤਾਂ ਟਰਾਂਸਪੋਰਟਾਂ ਵਾਲਿਆਂ ਨੂੰ ਵੀ ਬੇਨਤੀ ਕਰਨੀ ਪੈਣੀ ਵੀ ਬਾਈ ਖੂਨ ਨਾ ਪੀਓ, ਖੂਨ ਨਾ ਪੀਓ। ਫਿਰ ਪੰਜਾਬੀ ਕੌਣ ਕਹੋ? ਨਹੀਂ ਚਲੋ ਇੱਦਾਂ ਹੀ ਆ, ਚੰਗੇ ਵੀ ਹੈਗੇ ਆ ਪਰ 20% ਹੀ ਆ ਚੰਗੇ। ਹਾਂ 20% ਹੀ ਆ, ਜ਼ਿਆਦਾ ਨਹੀਂ ਆ, 20% ਹੀ ਆ ਚੰਗੇ। ਉਹ ਚੰਗੇ ਤੁਸੀਂ ਲੱਭਣੇ ਆ, ਲੱਭੋ ਸਰਚਾਂ ਕਰ ਕਰਕੇ ਕਿੱਦਾਂ ਲੱਭਣੇ। ਲਓ ਜੀ ਮਲਕੀਏ ਮਿਲ ਗਏ ਵਾਪਸ, ਕਹਿੰਦੇ ਲੋਡ ਨਹੀਂ ਹੈਗਾ, ਚੱਲ ਜਾਓ, ਹੈ ਨਹੀਂ ਲੋਡ, 2-3 ਘੰਟੇ ਖਰਾਬ ਕਰਨੇ ਬਸ ਉਹ ਕਰਤੇ ਆ, ਅਤੇ ਹੁਣ ਕਹਿੰਦੇ ਜਾਓ ਹੈ ਨਹੀਂ ਗਾ ਲੋਡ, ਅਤੇ ਹੁਣ ਆਪਾਂ ਚੱਲਦੇ ਹਾਂ ਦੋਵੇਂ ਵੀਰ ਭਰਾ, ਚੱਲੀਏ ਫਿਰ ਸਿੱਧਾ ਸਿੱਧਾ ਦੁਬਈ, ਨੋਨ ਸਟੋਪ ਦੁਬਈ। ਆਹ ਬਾਈ ਦੀ ਗੱਡੀ ਆਪਣੀ ਉਹ ਲੱਗੀ, ਚੱਲ ਆ ਜਾ ਫਿਰ ਮੈਂ ਲਿਆਉਣਾ, ਚੱਲ ਚੱਲ ਬੱਸ ਕੇ ਤੇਰਾ ਕਿਤੇ ਗਾੜੀ ਆ ਗਿਆ ਮੈਂ ਵੀ।
चिकन या फिर फिश मछी दोवे एक चीज़ चका जी चीज़ हुई वह चक लैनी है। वह हाँ जी भाई लै जी आप चिकन लै आए। चिकन आ देखो इदा का चिकन वैसे दूजा भी मिल जाता वा जो बोनलैस भी होंगे वा पर आप लै आए चल ये भी खा लीए ना लिया आप रुपये लगे अपने भी रियाल च आ गया सारा कुछ तो हूँ खावे तो फिर चला नेरा भी हो गया अजे मैं लगता छे नहीं बजे अजे पौने छे हो तो नेरा पूरा हो गया हूँ क्योंकि सियाल वाले दिन आ गए उदा करके फिर नेरा जल्दी हो जाता थोड़ा जहा चलो कोई ना भाई जरा अपने नाल खाँदा खुँदा नहीं है चिकन चुकन वो चल गया अगे उन्हें सिलेंडर भरा एक गैस वाला जो सिलेंडर वो भरा है तो कहता मैं चलदा हौली हौली तू आ जा मगर तो मैं क्या चल तू आ गया मैं तो चलो हूँ निकलिए आप चलीए हौली हौली बॉडर वालू 6 बजे आते 12 1 बजना अपन बॉडर से पहुँचना तो आप बॉडर से पहुँचना वा चलो फिर चलो आज आप पहुँच गए जी हफूफ नहीं हफूफ ही आफूफ नहीं आ हरद हफूफ आता दूजी सैड दमामू आईए वह चेता आता यह है हरद तो इतों अपन बॉडर जरा रह गया 300 किलोमीटर तो जोड़ा अपना बई नाल उन्हें खानी ही रोटी तो आप खा लिया तो मैं भुख नहीं तो मैं क्या तू खा ला रोटी तो मैं क्या उन्हें चेर कॉफी बना लेना कॉफी वाला बड़ा चा चढ़िया थोड़े दिन का मतलब ब्लैक कॉफी वाला कहते नींद नहीं आती ये ना क्योंकि टाइम जोड़ा हो गया वा कि हो गया 8:30 हो गए टाइम तो कुछ ज़्यादा नहीं होया वैसे पर फिर भी नींद आनी जी स्टार्ट हो जानी हो थोड़े टाइम तक तो मैं क्या चल उन्ना चेर मैं कॉफी बना लेना तो मैं उन्होंने पूछा मैं तू भी पीएगा ब्लैक कॉफी कहता नहीं मैं नहीं पीनी मैं पीनी दुध वाली कहता मैं क्या चल मैं ब्लैक ही पी लेना वा कहते वधिया होंगी है ब्लैक कॉफी पी लेनी चाहिए आ करके फिर आप होंगी तो वैसे कौड़ी जी आन जो पीन लगा मैं पहले बुला नहीं कदम पीती आने ही 2-4 दिन हो चा जहा चढ़िया कि पिया करिए हम आप इदा करा कि ना आप अपने कढ लैनी है बना के पहला अपना जोड़ा कप है ये भर लेना तो बाकी जी बच गई वो खंड तो दुध पा के तुहानू दे देंगे ये जी ब्लैक कॉफी जी की कहते हैं ये ना खंड ही पाई दी इदा ही आते बनाई दी आ पा के पानी गर्म करके दे बस ओके रिपोर्ट आ चलो वेख लें पी के आप थोड़े दिन कहीं वधिया होंगी है मतलब उदा भी शरीर वास्ते भी सही होंगी मैं चलो ये भी पी के वेख लें जो सही होंगी है तो वधिया चीज़ खानी पीनी चाहिए आ ता करके फिर ब्लैक कॉफी चलिया करू ना नींद ना आऊगी तो चलो पीने कॉफिया काफिया फिर तुरद पहुँचते हैं बॉडर दे 12:00 1 बजे की अपॉइंटमेंट आई मतलब वो जरा फासा कह देंगे जिन 1 बजे का मंगाया वा 12 बजे भी एंटर हो सकते हैं 2-3 बजे तक एंटर हो सकते कोई चक्कर नहीं गाह पछा का कोई चक्कर नहीं तो चलो जी आ लो ओरिजिन लापी अपनी कॉफी लापी ओरिजिन। हाँ जी भाई आप पहुँच गए जी बॉडर से अगे हैगा हम इतों अगे और सामने बॉडर तो टाइम जोड़ा हो गया वा 12:00 जी 12:00 इधर दे ते दुबई का वा चलिया एक ते बॉडर क्रॉस करदे करदे भी जे मैं लगता 2 घंटे तो लगते ही आ 2 घंटे तो पहला नहीं होंदा बॉडर क्रॉस तो गल इदा कि सुते ही आप पिछली रात भी जो मैं आ व्लॉग शुरू किया वा उदों भी मैं 4 घंटे सुता रात इधरों गया कल रात इधरों गया तो अज रात आप उधरों आ गए तो दिन अपना इदा लंघ गया अज का जोड़ा व्लॉग ही तू सारा दिन अपना किदा लंघ गया सारा तुम देख लिया तो हूँ गलबात इदा कि हूँ आप व्लॉग जोड़ा इतने करते हैं लास्ट अज के व्लॉग का तो कुछ गल्लां बातां दस दियां तुहानू आपां जो हैगियां सी दसण वालियां तो बाकी यह नींद नूंद पूरी नहीं होंदी जो
ਬਾਰਡਰਾਂ ਬੁਰਡਰਾਂ ਤੇ ਪੂਰੀ ਹੋ ਜਾਂਦੀ ਆ। ਤੇ ਬਾਕੀ ਇਹ ਵੀ ਗੱਲ ਆ ਕਿ ਛੁੱਟੀਆਂ ਛੱਟੀਆਂ ਵੀ ਕੋਈ ਨਹੀਂ ਸਾਨੂੰ, ਕੋਈ ਮਤਲਬ ਕਿ ਵੀਕਐਂਡ ਵੂਕਐਂਡ ਜਿਹਨੂੰ ਕਹਿ ਦਿੰਦੇ ਆ ਉਹ ਕੋਈ ਨਹੀਂ, ਕਿਉਂ ਹੁਣ ਆਪਾਂ ਅੱਜ ਰਾਤ ਨਿਕਲੇ, ਕੱਲ੍ਹ ਗਏ, ਕੱਲ੍ਹ ਹੋ ਸਕਦਾ ਕੱਲ੍ਹ ਹੀ ਲੋਡ ਕਰ ਲਈਏ ਜਾ ਕੇ, ਹੋ ਸਕਦਾ ਹੋ ਨਹੀਂ ਸਕਦਾ, ਪਰਸੋਂ ਤਾਂ ਪੱਕਾ ਹੀ ਆ ਨਾ ਕਿ ਕਰਨਾ ਹੀ ਕਰਨਾ, ਅਤੇ ਪਰਸੋਂ ਤਾਂ ਕੋਈ ਹੈ ਨਹੀਂ ਕਿ ਨਹੀਂ, ਪਰਸੋਂ ਕਰ ਲੈਣਾ ਆਪਾਂ ਲੋਡ, ਅਤੇ ਕੱਲ੍ਹ ਆਪਾਂ ਨੂੰ ਹਜੇ ਸਾਰਾ ਦਿਨ ਲੱਗ ਜਾਣਾ, ਜਾਂਦੇ ਜਾਂਦੇ ਸ਼ਾਮਾਂ ਪੈ ਜਾਣੀਆਂ, ਅਤੇ ਹੋ ਸਕਦਾ ਕੱਲ੍ਹ ਸ਼ਾਮਾਂ ਨੂੰ ਹੀ ਕਰਵਾ ਦੇਣ, ਅਤੇ ਨਹੀਂ ਤਾਂ ਪਰਸੋਂ ਫਿਰ ਲੋਡ ਕਰਾਂਗੇ ਜਾ ਕੇ। ਸੋ ਇੱਦਾਂ ਹੋ ਜਾਂਦਾ ਜਦੋਂ ਮਤਲਬ ਕਿ ਸੌਣ ਨੂੰ ਹੁਣ ਅਸੀਂ ਸੌਂ ਵੀ ਸਕਦੇ ਇੱਥੇ, ਪਰ ਫਿਰ ਖੁਦ ਨੂੰ ਵੀ ਬੰਦੇ ਨੂੰ ਲਾਲਚ ਹੋ ਜਾਂਦਾ ਕਿ ਚੱਲ ਨਿਕਲ ਜਾਈਏ ਯਾਰ, ਕਿਉਂਕਿ ਸਵੇਰੇ ਸਵੇਰੇ ਬਾਰਡਰ 'ਤੇ ਜਾ ਕੇ ਦਿਨੇ ਰਸ਼ ਬਹੁਤ ਹੋ ਜਾਂਦਾ, ਰਾਤ ਨੂੰ ਹੁਣ ਜਿੱਦਾਂ ਨਾ ਰਸ਼ ਘੱਟ ਹੋਣਾ ਬਾਰਡਰ 'ਤੇ, ਦਿਨੇ ਤਾਂ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਮਤਲਬ ਕਿ ਹਰ ਕੋਈ ਬਾਰਡਰ ਨਿਕਲ ਰਿਹਾ ਹੁੰਦਾ, ਅਤੇ ਉਹਦਾ ਕਰਕੇ ਨਾ ਫਿਰ ਸਾਨੂੰ ਹੁੰਦਾ ਕਿ ਚੱਲ ਥੋੜ੍ਹਾ ਜਿਹਾ ਹੋਰ ਜਾਗ ਲੈਂਦੇ 2 ਘੰਟੇ, ਬਾਰਡਰ ਨਿਕਲ ਚੱਲਦੇ ਹਾਂ। ਅਤੇ ਬਸ ਇੱਦਾਂ ਦੀ ਸਾਡੀ ਲਾਈਫ ਜ਼ਿੰਦਗੀ, ਮੈਨੂੰ ਨੀਂਦ ਆਉਂਦੀ ਵੈਸੇ ਹੁਣ, ਮਤਲਬ ਫਿਰ ਵੀ ਮੈਂ ਗੱਲ ਕਰ ਰਿਹਾ, ਨੀਂਦ ਬੜੀ ਆਉਂਦੀ ਹੁਣੇ ਹੁਣੇ ਆ ਕੇ ਮੈਂ ਖਲੋਤਾ ਇੱਥੇ, ਤਾਂ ਟਰੱਕ ਚਲਾਉਂਦੇ ਚਲਾਉਂਦੇ ਜ਼ਿਆਦਾ ਆਉਂਦੀ, ਇੱਦਾਂ ਸਗੋਂ ਜਦੋਂ ਆਪਾਂ ਖੜ੍ਹ ਜਾਈਦਾ ਆ ਕੇ ਉਦੋਂ ਘੱਟ ਜਾਂਦੀ ਨੀਂਦ ਹੁਣ, ਅਤੇ ਬਸ ਇੱਦਾਂ ਹੀ ਆ, ਜੇ ਕੁਝ ਕਰਨਾ, ਕੁਝ ਕਮਾਈਆਂ ਕਰਨੀਆਂ, ਅਤੇ ਫਿਰ ਨੀਂਦ ਨੂੰ ਇੰਨਾ ਕੰਪਰੋਮਾਈਜ਼ ਕਰਨੇ ਪੈਂਦੇ ਆ, ਅਤੇ ਬਾਕੀ ਕੋਈ ਚੱਕਰ ਵੀ ਨਹੀਂ ਏਡਾ, ਨੋ ਟੈਨਸ਼ਨ, ਇੰਨੀ ਟੈਨਸ਼ਨ ਵੀ ਨਹੀਂ ਗਈ ਆਪਾਂ ਨੂੰ ਕੋਈ, ਕਿ ਜ਼ਰੂਰੀ ਆ ਸੌਣਾ ਹੀ ਸੌਣਾ, ਅਤੇ ਮਤਲਬ 4-5 ਘੰਟੇ ਤਾਂ ਆਪਣੀ ਨੀਂਦ ਹੋ ਹੀ ਜਾਂਦੀ ਆ, 24 ਘੰਟਿਆਂ 'ਚ 6 ਘੰਟੇ ਲਾ ਲਓ ਹੋ ਹੀ ਜਾਂਦੀ ਨੀਂਦ ਪੂਰੀ, ਕੋਈ ਚੱਕਰ ਵਾਲੀ ਗੱਲ ਵੀ ਨਹੀਂ ਏਡੀ, ਪਰ ਫਿਰ ਵੀ ਜਿੱਦਾਂ ਕਹਿ ਦਿੰਦੇ 6 ਘੰਟੇ ਪੂਰੇ ਨਹੀਂ ਲੱਗਦੇ, ਵਧੀਆ ਚਲੋ। ਅਤੇ ਚਲੋ ਮਿਲਦੇ ਹਾਂ ਆਪਾਂ ਕਿਤੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਇਹ ਵਲੋਗ ਅੱਜ ਦੇ ਦਿਨ ਦਾ ਸੀਗਾ, ਇੱਕ ਆਪਾਂ ਤੁਹਾਨੂੰ ਦਿਨ ਵਿਖਾ ਤਾ ਅਤੇ ਕੁਝ ਕੁ ਗੱਲਾਂ ਕਰ ਲਈਆਂ ਆਪਾਂ ਤੁਹਾਡੇ ਨਾਲ, ਅਤੇ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਕਦੋਂ ਇਹ ਨਹੀਂ ਕੁਝ ਕਹਿ ਸਕਦਾ ਕਿ ਕਿੰਨੇ ਦਿਨਾਂ ਨੂੰ ਬਣਾਊਂਗਾ, ਪਰ ਬਣਾਵਾਂਗੇ ਜ਼ਰੂਰ, ਕੁਝ ਵਧੀਆ ਜੀ ਗੱਲਬਾਤ ਸੋਚ ਕੇ ਮੈਂ ਕੁਝ ਬਣਾਊਂਗਾ, ਅਤੇ ਮਿਲਦੇ ਹਾਂ ਫਿਰ ਨੈਕਸਟ ਵਲੋਗ ਦੇ ਵਿੱਚ, ਉਹਨਾਂ ਟਾਈਮ ਲਈ ਓਕੇ ਬਾਏ ਟਾਟਾ, ਸਾਰੇ ਖੁਸ਼ ਰਹੋ ਵਧੀਆ, ਅਤੇ ਓਕੇ ਜੀ ਮਿਲਦੇ ਹਾਂ ਨੈਕਸਟ ਵਲੋਗ 'ਚ।